डॉक्टर ने मैनू कहा कि तेरे तू अपना धर्म बदलना तो फिर तेरा घर सुखी होगा। कहता वह कि तू अपनी पग ला के मेरे पैरों में रख तो साई बाने तेन मैं पानी में डोबा देवगा तेन साई बना दाँगा तो फिर जाके तेरी घरवाड़ी से तेरा बच्चा मिलेगा। पता लैके आया वहाँ श्रोमणी कमेटी ने मैंने इंसाफ दिता जाए जी। जिहड़ा असीं सुणदे रहिंदे आं कि धर्म परिवर्तन हो रहा है कि अपनी मर्जी दे नाल हो रहा है जां तुहाडी जे गल करिए तुहाडे ते किन्ने दबाव आया? मेरी घर दी किसी ने एड्रैस दित्ता सी ओह उहदे कोल गई ते उहदे कोल जाणा उहने शुरू कर दित्ता। मैनूं वी उहने कहणा करना कि तूं चले कर। मैं कहा नहीं मैं नहीं जाणा मैं सिर्फ गुरद्वारे जाणा। उहने मेरे ते लड़ाई झगड़ना शुरू करना शुरू कर दित्ता। उहने विक्टर ने कहा वा कि तेरे सारे घर दा धर्म बदलांगे तुहानूं साई बनावांगे फिर तेरी घर की तेरे को रही गई। मेरे बच्चों का भी धर्म बदलना चाहता है मेरा भी बदलना चाहता है। परिवर्तन की जो असं गल करते हाँ तो जे साहिब श्री गुरु तेग बहादुर महाराज सच्चे पातशाह जी की कुरबानी तो गल शुरू कर लीए तो सच्चे पातशाह जी ने जबरी धर्म परिवर्तन के खिलाफ उस वेले की मुगल हुकूमत के नाल टक्कर ली। महाराज जी ने अपने बचना के नाल जो संगत को जागरूक किया तो औरंगजेब वालों श्री गुरु तेग बहादुर सच्चे पातशाह जी को अकैद असैत सीहे दे के शहीद कर दिया गया। धर्म एक अजिहा साड़ी जिंदगी का निजी फैसला हुंदा है जो कि असी अपने तौर पर लेंदे हाँ जिथे साडा जी करता है असी उस धर्म नू अपनाउंदे हाँ ते इह साडे संविधान ने भी सानू आजादी दिती है। पर हैरानी दी गल है कि अजोके समय दे विच पंजाब सिखां ते गुरुआं दी धरती जिथों के पूरी दुनिया विच हर एक व्यक्ति दे मनुखी हक्कां दी राखी दे लई जिहड़ा उह कारज कीते गए गुरु साहिबान ने कुरबानियां कीतियां इत्थे ही सिखां दा जबरी धर्म परिवर्तन जिहड़ा करवाउण दी एक कह लिए कर्मकांड बड़े जोरां ते चल रहा है ते सुन के बड़ी हैरानी हुंदी है। जिहड़ा भी सिख सुणदा है कि पंजाब विच जबरी धर्म परिवर्तन कराया जा रहा है वह भी दस्तारां दे नाल नाल नाम दे नाल नाल सिंघ भी लगा रहे नाम दे नाल नाल कौर भी लगा रहे तुसीं इदां ही साई बन जाओ। सो इस तरह हर एक धर्म के कुछ सिद्धांत होंगे ने ते इदां मिल गोभा करके की साबित करना चाहुंदा है पखंडवाद इस ते असीं अगे भी गल करदे रहिंदे आ। पर अज इह जिहड़ा हैरान करन वाला मामला सामने आया है एक पीड़ित आया है ਇਹ ਕੁਲਦੀਪ ਸਿੰਘ ਨੇ ਅੰਮ੍ਰਿਤਸਰ ਬਾਜ਼ਾਰ ਅੱਬਲਵਾਈਆਂ ਜਿਹੜਾ ਹੈ ਉੱਥੋਂ ਦੇ ਇਹ ਵਸਨੀਕ ਨੇ ਤੇ ਦਰਖਾਸਤ ਲੈ ਕੇ ਆਏ ਨੇ। ਇਸ ਦਰਖਾਸਤ ਨੂੰ ਇਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਧਰਮ ਪ੍ਰਚਾਰ ਕਮੇਟੀ ਨੂੰ ਵੀ ਸੌਂਪਿਆ ਹੈ ਅਤੇ ਨਾਲ ਦੀ ਨਾਲ ਪ੍ਰਸ਼ਾਸਨ ਤੋਂ ਵੀ ਕਾਰਵਾਈ ਦੀ ਮੰਗ ਕੀਤੀ ਹੈ। ਮਾਮਲਾ ਕੀ ਹੈ? ਜਬਰੀ ਧਰਮ ਪਰਿਵਰਤਨ ਦਾ ਮਾਮਲਾ। ਇਹ ਆਪ ਸਿੱਖ ਇੱਥੇ ਪਹੁੰਚੇ ਆਏ ਤੇ ਇਹਨਾਂ ਦੇ ਨਾਲ ਅਸੀਂ ਗੱਲ ਕਰਦੇ ਹਾਂ। ਜੀ ਸਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ, ਜਿਹੜਾ ਅਸੀਂ ਸੁਣਦੇ ਰਹਿੰਦੇ ਹਾਂ ਵੀ ਧਰਮ ਪਰਿਵਰਤਨ ਹੋ ਰਿਹਾ ਹੈ, ਕੀ ਆਪਣੀ ਮਰਜ਼ੀ ਦੇ ਨਾਲ ਹੋ ਰਿਹਾ ਜਾਂ ਤੁਹਾਡੀ ਜੇ ਗੱਲ ਕਰੀਏ ਤੁਹਾਡੇ ਤੇ ਕਿੰਨੇ ਦਬਾਅ ਆਇਆ? ਮੇਰਾ ਨਾਮ ਕੁਲਦੀਪ ਸਿੰਘ ਹੈ, ਸਰਦਾਰ ਲਖਾ ਸਿੰਘ। ਮੇਰੇ ਨਾਲ ਜ਼ਬਰਦਸਤੀ ਕੀਤੀ ਜਾ ਰਹੀ ਹੈ ਕਿ ਧਰਮ ਬਦਲਣ ਵਾਸਤੇ। ਜੀ, ਵਿਕਟਰ ਪਾਸਟਰ ਹੈ ਫਤਿਹਗੜ੍ਹ ਚੂੜੀਆਂ ਰੋਡ ਅੰਮ੍ਰਿਤਸਰ ਬਾਬਾ ਦੀਪ ਸਿੰਘ ਕਲੋਨੀ ਨੰਬਰ ਉੱਥੇ ਰਹਿੰਦਾ ਵਾ। ਜੀ, ਉਹਨੇ ਇੱਕ ਘਰ ਵਿੱਚ ਹੀ ਚਰਚ ਲਾਇਆ ਆ। ਜੀ, ਉਹਦਾ ਸਿਰਫ ਉਹਦੇ ਕੋਲ 5-10 ਬੰਦੇ ਆਉਂਦੇ ਆ। ਮੇਰੀ ਘਰ ਦੀ ਨੂੰ ਕਿਸੇ ਨੇ ਐਡਰੈਸ ਦਿੱਤਾ ਸੀ ਉਹ ਉਹਦੇ ਕੋਲ ਗਈ ਤੇ ਉਹਦੇ ਕੋਲ ਜਾਣਾ ਉਹਨੇ ਸ਼ੁਰੂ ਕਰ ਦਿੱਤਾ। ਮੈਨੂੰ ਵੀ ਉਹਨੇ ਕਹਿਣਾ ਕਰਨਾ ਕਿ ਤੂੰ ਚਲੇ ਕਰ। ਮੈਂ ਕਿਹਾ ਨਹੀਂ ਮੈਂ ਨਹੀਂ ਜਾਣਾ ਮੈਂ ਸਿਰਫ ਗੁਰਦੁਆਰੇ ਜਾਣਾ। ਉਹਨੇ ਮੇਰੇ ਤੇ ਲੜਾਈ ਝਗੜਨਾ ਕਰਨਾ ਸ਼ੁਰੂ ਕਰ ਦਿੱਤਾ। ਫਿਰ ਇਹਨੇ ਵਿਕਟਰ ਨੇ ਮੈਨੂੰ ਕਿਹਾ ਕਿ ਤੇਰੇ ਤੂੰ ਆਪਣਾ ਧਰਮ ਬਦਲਾ ਤੇ ਫਿਰ ਤੇਰਾ ਘਰ ਸੁਖੀ ਹੋ ਜਾਏਗਾ। ਮੈਂ ਨਹੀਂ ਮੰਨਿਆ। ਫਿਰ ਇਹਨੇ ਮੇਰੀ ਘਰ ਦੀ ਨੂੰ ਕਿਹਾ ਕਿ ਤੂੰ ਚੱਲ ਪੈ। ਉਹ ਉਹਦੇ ਨਾਲ ਚਲੀ ਗਈ ਹੈ। ਉਸ ਤੋਂ ਬਾਅਦ ਮੈਨੂੂੰ ਵਿਕਟਰ ਕਹਿੰਦਾ ਵਾ ਕਿ ਤੂੰ ਆਪਣੀ ਪੱਗ ਲਾ ਕੇ ਮੇਰੇ ਪੈਰਾਂ ਵਿੱਚ ਰੱਖ ਤੇ ਸਾਈ ਬਾਣੇ ਤੈਨੂੰ ਮੈਂ ਪਾਣੀ ਵਿੱਚ ਡੋਬਾ ਦੇਵਾਂਗਾ ਤੈਨੂੰ ਸਾਈ ਬਣਾ ਦਾਂਗਾ ਤੇ ਫਿਰ ਜਾ ਕੇ ਤੇਰੀ ਘਰਵਾੜੀ ਤੇ ਤੇਰਾ ਬੱਚਾ ਮਿਲੇਗਾ। ਮੈਂ ਮੰਗ ਪੱਤਰ ਲੈ ਕੇ ਆਇਆ ਵਾਂ ਸ਼੍ਰੋਮਣੀ ਕਮੇਟੀ ਨੂੰ ਜੀ ਕਿ ਮੈਨੂੰ ਇਨਸਾਫ਼ ਦਿੱਤਾ ਜਾਵੇ ਤੇ ਉਸ ਪਾਪੀ ਨੂੰ ਜਿਹੜਾ ਵਾ ਕਿ ਸਜ਼ਾ ਦਿੱਤੀ ਜਾਵੇ। ਜੀ, ਇਹਨੇ ਮੈਨੂੰ ਕਿਹਾ ਸੀ ਕਿ ਮੇਰੀ ਘਰ ਦੀ ਇਹਦੇ ਨਾਲ ਚਲੀ ਗਈ ਹੈ। 50,000 ਦੀ ਮੈਂ ਕਮੇਟੀ ਵੀ ਸੀ ਉਹ ਵੀ ਲੈ ਗਈ ਆ। ਇੱਕ ਸੋਨੇ ਦੀ ਵਾਲੀਆਂ ਦਾ ਜੋੜਾ ਸੀ, ਇੱਕ ਤੋਪਸਾਂ ਦਾ ਜੋੜਾ ਸੀ ਤੇ 2 ਮੁੰਦਰੀਆਂ ਸੀ, ਇੱਕ ਮੇਰੀ ਤੇ ਉਹਦੀ, ਉਹ ਵੀ ਲੈ ਗਈ ਆ। ਉਹਨੇ ਵਿਕਟਰ ਨੇ ਕਿਹਾ ਵਾ ਕਿ ਤੇਰੇ ਸਾਰੇ ਘਰ ਦਾ ਧਰਮ ਬਦਲਾਂਗੇ, ਤੁਹਾਨੂੰ ਸਾਈ ਬਣਾਵਾਂਗੇ ਤੇ ਫਿਰ ਤੇਰੀ ਘਰ ਦੀ ਤੇਰੇ ਕੋਲ ਰਹੀ ਆ ਜੀ। ਉਹ ਮੇਰੇ ਬੱਚਿਆਂ ਦਾ ਵੀ ਧਰਮ ਬਦਲਣਾ ਚਾਹੁੰਦਾ ਵਾ, ਉਹ ਮੇਰਾ ਵੀ ਬਦਲਣਾ ਚਾਹੁੰਦਾ ਵਾ। ਉਹਨੇ ਮੇਰੀ ਘਰਵਾੜੀ ਦਾ ਧਰਮ ਬਦਲ ਦਿੱਤਾ ਆ। ਕੁਝ ਕੁ ਲੋਕ ਉੱਠ ਕੇ ਆਪਣੇ ਆਪ ਨੂੰ ਈਸਾਈ ਪਾਸਟਰ ਕਹਿ ਦਿੰਦੇ ਨੇ ਤੇ ਬਾਅਦ ਵਿੱਚ ਪਖੰਡ ਸ਼ੁਰੂ ਕਰ ਦਿੰਦੇ ਨੇ। ਅੱਜ ਕੱਲ੍ਹ ਦੁੱਖਾਂ ਦੇ ਨਾਲ ਪੀੜਤ ਮਨੁੱਖਤਾ ਨੂੰ ਸਹਾਰਾ ਹੀ ਚਾਹੀਦਾ ਹੁੰਦਾ, ਪਰ ਕਈ ਵਾਰ ਅਸੀਂ ਗੱਲਾਂ ਵਿੱਚ ਆ ਕੇ ਇੰਨਾ ਪ੍ਰਭਾਵ ਕਬੂਲ ਲੈਂਦੇ ਹਾਂ ਕਿ ਅਸੀਂ ਆਪਣੇ ਪਰਿਵਾਰ ਨੂੰ ਵੀ ਛੱਡ ਦਿੰਦੇ ਹਾਂ। ਸੋ ਸਾਡੇ ਸਾਹਮਣੇ ਐਗਜ਼ਾਮਪਲ ਹੈ ਤੇ ਹੁਣ ਅੱਗੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੁਹਾਨੂੰ ਕੀ ਭਰੋਸਾ ਦਿੱਤਾ ਗਿਆ ਹੈ? ਉਹਨਾਂ ਨੇ ਕਿਹਾ ਕਿ ਇਨਸਾਫ਼ ਦਿੱਤਾ ਜਾਏਗਾ। ਜੀ, ਉਸ ਤੇ ਪਾਸਟਰ ਤੇ ਕਾਰਵਾਈ ਹੋਏਗੀ। ਜੀ, ਬਿਲਕੁਲ ਹੋਣੀ ਚਾਹੀਦੀ ਹੈ।
ਸੋ ਸਿੱਖੀ ਦਾ ਸਿਧਾਂਤ ਇਹ ਹੈ ਕਿ ਧਰਮ ਪਰਿਵਰਤਨ ਜਬਰੀ ਕਦੀ ਵੀ ਨਹੀਂ ਹੋਣਾ ਚਾਹੀਦਾ। ਆਪਣੀ ਇੱਛਾ ਦੇ ਅਨੁਸਾਰ ਕੋਈ ਵੀ ਕਿਸੇ ਵੀ ਧਰਮ ਵਿੱਚ ਵਿਸ਼ਵਾਸ ਕਰ ਸਕਦਾ ਹੈ, ਪਰ ਜਬਰੀ ਧੱਕੇ ਦੇ ਨਾਲ ਪਰਿਵਾਰਾਂ ਨੂੰ ਇਸ ਤਰ੍ਹਾਂ ਉਜਾੜ ਕੇ ਅਸੀਂ ਧਰਮ ਪਰਿਵਰਤਨ ਦੇ ਰਾਹ ਵੱਲ ਨਾ ਤੁਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।